समाणा नेड़े पिंड गज्जू माजरा विखे सरपंच इलेक्शन दी चोन प्रक्रिया रोकी गई। चोन पेटियां खाली गईयां वापस। सरपंची दे उम्मीदवार पिंड गज्जू माजरा दे हरमन प्यारे यूथ आगू कुलवीर सिंह बंटी दे हक विच उतरिया सारा पिंड। पिंड वासियां ने कुलवीर सिंह बंटी जिंदाबाद दे लाए नारे। वड्डी गिनती विच पिंड वासी अपनी वोट दा इस्तेमाल करन लई चोन पोलिंग स्टेशन दे बाहर जुटे। पिंड विच वोटिंग प्रक्रिया शुरू ना कराउण दे सवाल ते किसी भी प्रशासनिक अधिकारी ने कोई ठोस जवाब नहीं दिता। अते सारे पोलिंग अफसरां ने कैमरे सामने कुछ भी बोलन तो कीता इनकार। समाणा दे डीएसपी जी एस सकंद स्थिति दा जायजा लैण लई पिंड गज्जू माजरा विखे पुज्जे। समाणा खबरनामा लई हरदयाल सिंह नागी दी विशेष रिपोर्ट। जी मैं ग्राम पंचायत पिंड गज्जू माजरा दा सरपंची दी चोण दा कैंडीडेट सीगा जी। पहला जिहड़े मेरे अपनी चोण नहीं हो रही कारण की है जिहड़ा जी अज एक ना कल कोर्ट दा फैसला आया सीगा जिहड़ा साडे पिंड दे मतलब की इलेक्शन नूं उस फैसले नाल इह जोड़ के दिखा रहे ने जिहड़ा की सरासर झूठ है। जिहड़ा साडे मतलब कोर्ट ने जिहड़ा सानू आर्डर दित्ता सीगा साडे केस च कोई स्टे नहीं सीगी सानू इलेक्शन लड़न दी इजाजत दित्ती सी 15 नूं जिहड़ी इह इक झूठी ईमेल सानू हुण तक दिखा रहे ने वो कोई कोर्ट वालों नहीं हैगी इन्होंने आप बनाई वो एक ईमेल सानू दिखाई जांदे ने भी ये देखो जी उस केस नाल जोड़ के असीं कह रहे हैं भी सानू जे तुसीं इलेक्शन नहीं करवाउणी सानू कुछ रिटर्न च दे के जाओ तो असीं चल जांदे आ। तो यह तो है नहीं गा भी तुसीं कहो भी मान लो भी साडे कोल कोई ऑर्डर नहीं हैगे तुसीं चले जाओ कोर्ट दे ऑर्डर ने कुछ इन्हां कोल है नहीं गा सरासर इन्हां दा मतलब की है जिहड़ी इलेक्शन नूं की है भी असीं अगे लै जाइए होर इन्हां दी कोई मनसूबा नहीं हैगा जाण के इलेक्शन नूं अगे लिजाणा चाहुंदे ने जां इन्हां नूं इह है भी कोई जिहड़े मेरे नाल दा मान लो कोई साथी ने गे उह कुछ ना कुछ इत्थे जे कोई हुलड़बाजी करदे ने तां सानूं उस तरीके इह फसाउणा चाहुंदे ने भी जिहड़ी इस इलेक्शन नूं असीं टाल दईए। विरोधियां नूं जिहड़ी अपनी हार सरासर दिख रही है भी असीं हारे पए आ इस करके उह पहलां साडे पेपर रिजेक्ट कराउण तक गए ने गे हुण जदों मतलब कि असीं कोर्ट तों जिहड़ी परमिशन लै के आए सीगे हुण उन्हां ने नवां हथकंडा बनाया प्रशासन नूं लै के पौने 8 बजे तक मान लो 7:30 बजे तक सानूं कहिंदे रहे ने कि तैयारी है पौने 8 बजे आके जदों असीं कहा भी तुसीं हाले तक मान लो कोई इलेक्शन एजेंट नहीं बनाया इलेक्शन एजेंट उदों बाद फिर सानूं जदों अंदर लिया के कहिंदे ने जी साडे कोल तां ऑर्डर आए ने भी जिहड़ी इलेक्शन है कैंसल हो चुकी है सीगा सानूं कोई हार्ड कापी दिओ फिर तहसीलदार साहब आए ने पहली गल तां सानूं इह नहीं पता भी तहसीलदार दा इह राइट हैगा जां उन्हां दे अधिकार खेत्र च हैगा जां नहीं हैगा ਵੀ ਉਹ ਇਲੈਕਸ਼ਨ ਨੂੰ ਅਸੀਂ ਕਹਿੰਦੇ ਵੀ ਸਾਨੂੰ ਜੇ ਕੁਛ ਐਵੇਂ ਦਾ ਹੈਗਾ ਰਿਟਰਨ ਚ ਦੇ ਕੇ ਜਾਣ ਤਾਂ ਜੋ ਅਸੀਂ ਆਪਣੇ ਲੋਕਾਂ ਨੂੰ ਦੱਸ ਸਕੀਏ। ਐਸਡੀਐਮ ਮੌਕੇ ਤੇ ਫਿਰ ਇੱਥੇ ਪਹੁੰਚੇ ਨਹੀਂ ਕਦੇ ਮੌਕੇ ਤੇ ਐਸਡੀਐਮ ਇੱਥੇ ਮੌਕੇ ਤੇ ਨਹੀਂ ਪਹੁੰਚੇ ਜੀ ਡੀਐਸਪੀ ਤੇ ਮੈਂ ਕਿਹਾ ਵੀ ਐਸਪੀ ਸਾਹਿਬ ਇੱਥੇ ਪਹੁੰਚੇ ਸੀਗੇ ਐਸਡੀਐਮ ਨਹੀਂ ਮੌਕੇ ਤੇ ਪਹੁੰਚੇ ਹਾਲੇ ਤੱਕ ਤਾਂ ਕੋਈ ਭਰੋਸਾ ਨਹੀਂ ਦਵਾਇਆ ਜੀ ਉਹ ਕਹਿੰਦੇ ਨੇ ਮੰਨ ਲਓ ਵੀ ਜੇ ਕੋਈ ਕੋਰਟ ਦਾ ਆਰਡਰ ਆਉਂਦਾ ਜੇ ਐਵੇਂ ਦਾ ਕੋਈ ਹੁੰਦਾ ਹੋ ਸਕਦਾ ਵੀ ਜੇ ਇਲੈਕਸ਼ਨ ਜਿੰਨੇ ਘੰਟੇ ਲੇਟ ਹੋਈ ਹੈ ਅਸੀਂ ਉਹਨੂੰ ਉਨੇ ਘੰਟੇ ਤੁਹਾਨੂੰ ਅੱਗੇ ਦੇ ਦਾਂਗੇ ਵੇਟ ਕਰੋ ਇਹ ਲੇਟਰ ਜਿਹੜਾ ਇਹ ਸਾਨੂੰ ਦਿਖਾਇਆ ਜਾ ਰਿਹਾ ਜੀ ਆਹ ਦੇਖ ਲਓ ਮਤਲਬ ਕਿ ਇਹ ਕੋਈ ਕੋਰਟ ਵੱਲੋਂ ਹੈ ਜੀਮੇਲ ਦੀ ਇੱਕ ਕਾਪੀ ਜਿਹੜੀ ਸਾਨੂੰ ਦਿਖਾਈ ਜਾਂਦੇ ਨੇ ਇਹ ਕੋਈ ਕੋਰਟ ਵੱਲੋਂ ਕੁਝ ਨਹੀਂ ਹੈਗਾ ਇਹਦੇ 'ਚ ਇੱਕ ਇਹਨਾਂ ਦੇ ਏਜੀ ਆਫਿਸ ਵੱਲੋਂ ਇਹਨਾਂ ਨੇ ਇੱਕ ਤਿਆਰ ਕਰਵਾਈ ਐਪਲੀਕੇਸ਼ਨ ਹੈ ਇਹਦੇ ਸਾਡੇ ਪਿੰਡ ਦਾ ਕਿਤੇ ਨਾਮ ਮੈਂਸ਼ਨ ਹੋਵੇ ਤਾਂ ਤੁਸੀਂ ਦਿਖਾ ਸਕਦੇ ਹੋ ਅਸੀਂ ਤਾਂ ਇਹ ਕਹਿ ਰਹੇ ਆ ਵੀ ਸਾਡੇ ਪਿੰਡ ਦੀ ਸਾਨੂੰ ਕੋਈ ਬਕਾਇਦਾ ਰਿਟਰਨ ਦਿਖਾ ਦਿਓ ਵੀ ਗੱਜੂ ਮਾਜਰੀ ਜਿਹੜੀ ਇਲੈਕਸ਼ਨ ਕੈਂਸਲ ਅਸੀਂ ਚਲੇ ਜਾਂਦੇ ਆ ਜੀ ਮਤਲਬ ਕਿ ਸਰਿਆਮ ਤੱਕ ਹੋ ਰਿਹਾ ਬਿਲਕੁਲ ਸਰਿਆਮ ਤੱਕ ਹੋ ਰਿਹਾ ਜੀ 4 ਤਰੀਕ ਤੋਂ ਲੈ ਕੇ ਅੱਜ ਜਿੰਨੀ ਤਰੀਕ 15 ਤਰੀਕ ਹੋ ਗਈ ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹ ਧੱਕੇ ਹੀ ਹੋ ਰਿਹਾ ਬਾਕੀ ਤੁਸੀਂ ਦੇਖ ਸਕਦੇ ਹੋ ਲੋਕ ਖੜੇ ਨੇ ਅੱਜ ਇਹ ਜਿਹੜਾ ਮਤਲਬ ਕਿ ਲੋਕ ਤੀਜੀ ਵਾਰੀ ਮੇਰੇ ਨਾਲ ਆ ਕੇ ਖੜੇ ਨੇ ਪਹਿਲੀ ਵਾਰੀ ਜਿੱਦੇ ਸਾਡੇ ਪੇਪਰ ਕੈਂਸਲ ਕਰੇ ਦੂਜੀ ਵਾਰੀ ਜਦੋਂ ਅਸੀਂ ਮੰਨ ਲਓ ਬੀਡੀਪੀਓ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਤੀਸਰੀ ਵਾਰੀ ਅੱਜ ਮਤਲਬ ਇਹ ਧੱਕੇ ਤੇ ਧੱਕਾ ਕਰੀ ਜਾ ਰਹੇ ਨੇਗੇ ਪਰ ਧੱਕੇ ਨਾਲ ਆਪਦੇ ਕੈਂਡੀਡੇਟ ਨੂੰ ਜਿਤਾਉਣਾ ਚਾਹੁੰਦੇ ਨੇ ਲੋਕਾਂ ਦਾ ਵੋਟ ਦਾ ਹੱਕ ਖੋਣਾ ਚਾਹੁੰਦੇ ਨੇ ਤੁਹਾਡਾ ਚੋਣ ਨਿਸ਼ਾਨ ਕੀ ਸੀ ਮੇਰਾ ਚੋਣ ਨਿਸ਼ਾਨ ਟੈਲੀਵਿਜ਼ਨ ਸੀਗਾ ਜੀ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿੰਨੀ ਦੇਰ ਤੋਂ ਇਹ ਪੰਚਾਇਤੀ ਚੋਣਾਂ ਦਾ ਪ੍ਰਚਾਰ ਚੱਲ ਰਿਹਾ ਹੈ ਬਟ ਮੈਂ ਕੁਲਵੀਰ ਸਿੰਘ ਬੰਟੀ ਵੱਲੋਂ ਹਾਂ ਉਮੀਦਵਾਰ ਨੂੰ ਚੋਣ ਨਹੀਂ ਲੜਨ ਦਿੱਤਾ ਜਾ ਰਿਹਾ ਸੀ ਪਹਿਲਾਂ ਉਹਦੇ ਪੇਪਰ ਰੱਦ ਕੀਤੇ ਗਏ ਫਿਰ ਉਸ ਦੇ ਵਿੱਚ ਉਹਦੇ ਪੇਪਰ ਰੱਦ ਕਰਨ ਤੋਂ ਬਾਅਦ ਉਸ ਨੂੰ ਅੱਜ ਚੋਣਾਂ 'ਚ ਹਾਈ ਕੋਰਟ ਵੱਲੋਂ ਫੈਸਲਾ ਉਹਦੇ ਹੱਕ ਵਿੱਚ ਆਇਆ ਫੈਸਲਾ ਹੱਕ ਵਿੱਚ ਆਉਣ ਤੋਂ ਬਾਅਦ ਸਾਡੇ ਕੋਲੇ ਸਾਰੇ ਪੇਪਰ ਮੌਜੂਦ ਹਨ ਬਟ ਅੱਜ ਸਾਨੂੰ ਚੋਣ ਵਿੱਚ ਚੋਣਾਂ ਪਾਉਣ ਲਈ ਫਿਰ ਮੌਕਾ ਨਹੀਂ ਦਿੱਤਾ ਜਾ ਰਿਹਾ ਸਾਡਾ ਲੋਕਤੰਤਰ ਕਿੱਥੇ ਐਗਜ਼ਿਸਟ ਕਰਦਾ ਹੈ ਕਿ ਤੁਸੀਂ ਸਾਰੇ ਜਾਣਦੇ ਹੋ ਸਾਨੂੰ ਲੋਕਤੰਤਰ ਦੇ ਵਿੱਚ ਅੱਗੇ ਆ ਕੇ ਬੋਲਣਾ ਚਾਹੀਦਾ ਹੈ ਕਿ ਅਸੀਂ ਆਪਣਾ ਚੋਣਾਂ ਵੀ ਅਸੀਂ ਨਹੀਂ ਦੇ ਸਕਦੇ ਅਸੀਂ ਆਪਣਾ ਉਮੀਦਵਾਰ ਵੀ ਆਪਣੇ ਆਪ ਨਹੀਂ ਚੁਣ ਸਕਦੇ ਸਾਡੇ ਉੱਤੇ ਸਰਕਾਰ ਦਾ ਇੰਨਾ ਜ਼ਿਆਦਾ ਪ੍ਰੈਸ਼ਰ ਹੈ ਕਿ ਅੱਜ ਅਸੀਂ ਕੀ ਕਰ ਸਕਦੇ ਹਾਂ ਕੁਝ ਵੀ ਨਹੀਂ ਜਦੋਂ ਅਸੀਂ ਚੋਣ ਹੀ ਨਹੀਂ ਕਰ ਸਕਦੇ ਅਸੀਂ ਆਪਣਾ ਉਮੀਦਵਾਰ ਹੀ ਨਹੀਂ ਚੁਣ ਸਕਦੇ ਤਾਂ ਕਿੱਥੇ ਲੋਕਤੰਤਰ ਐਗਜ਼ਿਸਟ ਕਰਦਾ ਹੈ ਮੈਂ ਇਸ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ
ਆ ਕਿ ਤੁਸੀਂ ਆਪਣੇ ਅੱਗੇ ਆਓ ਤੇ ਸਾਨੂੰ ਅੱਜ ਚੋਣ ਲੜਨ ਦਾ ਦਿਓ ਮੌਕਾ। ਜੇ ਜਿੱਤ ਹਾਰ ਹਰ ਇੱਕ ਬੰਦੇ ਦੀ ਆਪਣੀ ਆਪ ਹੁੰਦੀ ਹੈ। ਇਹ ਨਹੀਂ ਹੈਗਾ ਕਿ ਤੁਸੀਂ ਉਸ ਬੰਦੇ ਨੂੰ ਦਬਾਅ ਦੇ ਵਿੱਚ ਲਿਆ ਕੇ ਬੰਦ ਕਰ ਦਿਓ ਜਾਂ ਉਸ ਨੂੰ ਬੰਦੇ ਨੂੰ ਬਿਠਾ ਦਿੱਤਾ ਜਾਓ। ਇਹ ਕਿੱਥੋਂ ਦਾ ਪ੍ਰਸ਼ਾਸਨ ਹੈ? ਮੈਂ ਅੱਜ ਪ੍ਰਸ਼ਾਸਨ ਅੱਗੇ ਉਮੀਦ ਕਰਦੀ ਹਾਂ ਕਿ ਅਖੀਰ ਦੇ ਵਿੱਚ ਕਿ ਸਾਨੂੰ ਵੋਟ ਲੜਨ ਦੇ ਵਿੱਚ ਚੋਣਾਂ ਵਿੱਚ ਲੜਨ ਦਾ ਮੌਕਾ ਦਿੱਤਾ ਜਾਊਗਾ ਤੇ ਜਿੱਤ ਹਾਰ ਸਾਡੀ ਆਪਣੀ ਕਿਸਮਤ ਦੀ ਹੈ। ਕੋਈ ਸਾਨੂੰ ਪ੍ਰੈਸ਼ਰਾਈਜ਼ ਕਰਕੇ ਹਰਾ ਨਹੀਂ ਸਕਦਾ। ਮੈਂ ਅੱਗੇ ਦੁਆਰਾ ਫਿਰ ਇਹ ਬੇਨਤੀ ਕਰਦੀ ਹਾਂ ਕਿ ਸਾਡੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਪ੍ਰਚਾਰ ਜਾਂ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਕੀਤੀ ਗਈ ਹੈ ਤਾਂ ਅਸੀਂ ਉਹਦੇ ਵੱਲੋਂ ਮਾਫੀ ਚਾਹੁੰਦੇ ਹਾਂ। ਬਟ ਜਿਹੜਾ ਇਹ ਪੇਜ ਹੈ, ਇਸ ਪੇਜ ਤੇ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਕਿਸੇ ਬੰਦੇ ਦੇ ਸਾਈਨ ਹੈਗੇ ਆ, ਕੀ ਇਹ ਅਥੈਂਟੀਕੇਟਡ ਪੇਜ ਹੈ। ਜੇ ਇਹ ਅਥੈਂਟੀਕੇਟਡ ਹੁੰਦਾ ਤਾਂ ਇਹਦੇ ਉੱਪਰ ਕਿਸੇ ਨਾ ਕਿਸੇ ਬੰਦੇ ਦੇ ਸਾਈਨ ਹੁੰਦੇ। ਨਾ ਹੀ ਇਹ ਸਾਡੇ ਪਿੰਡ ਦਾ ਨਾਮ, ਨਾ ਸਾਡੇ ਜ਼ਿਲ੍ਹੇ ਦਾ ਨਾਮ, ਇਸ ਦੇ ਉੱਪਰ ਕੁਝ ਵੀ ਐਗਜ਼ਿਸਟੈਂਸ ਨਹੀਂ ਹੈ। ਮੇਰੀ ਦੁਬਾਰਾ ਫਿਰ ਅਪੀਲ ਹੈ ਸਰਕਾਰ ਨੂੰ ਕਿ ਇਸ ਮੁੱਦੇ ਨੂੰ ਜਲਦੀ ਤੋਂ ਜਲਦੀ ਸੁਲਝਾਇਆ ਜਾਵੇ ਤੇ ਸਾਨੂੰ ਚੋਣ ਵਿੱਚ ਲੜਨ ਲਈ ਮੌਕਾ ਦਿੱਤਾ ਜਾਵੇ। ਧੰਨਵਾਦ। ਕੱਠ ਦੇਖ ਤੂੰ ਹੈਂ। ਅਫਸਰ ਨਹੀਂ ਹੈਗਾ, ਡਿਊਟੀ ਮੈਜਿਸਟਰੇਟ ਲਾਇਆ ਗਿਆ ਨਾਇਬ ਤਹਿਸੀਲਦਾਰ ਐਗਰੇਰੀਅਨ ਪਟਿਆਲਾ ਜੀ। ਤੇ ਕੀ ਕਹਿੰਦੇ ਨੇ ਇੱਥੇ ਸਾਨੂੰ ਜਿਹੜੇ ਹੁਕਮ ਆਏ ਸੀ ਮਾਨਯੋਗ ਅਦਾਲਤ ਵੱਲੋਂ ਉਹਨਾਂ ਦੀ ਪਾਲਣਾ ਕਰਦੇ ਹੋਏ ਸਾਨੂੰ ਕੀ ਕਹਿੰਦੇ ਨੇ ਆਰਓ ਸਾਹਿਬ ਦੀ ਵੀ ਚਿੱਠੀ ਆ ਗਈ ਹੈ ਕਿ ਇੱਥੇ ਇਲੈਕਸ਼ਨ ਨਹੀਂ ਹੋਣੇ ਨੇ ਅਜੇ, ਤਾਂ ਅਸੀਂ ਕੀ ਕਹਿੰਦੇ ਨੇ ਇਸ ਲਈ ਆਪਣੀ ਟੀਮ ਵਾਪਸ ਲੈਣ ਆਏ ਹਾਂ ਇੱਥੇ। ਸਿਰਫ ਬੂਥ ਦੀ ਉਹ ਜਿਹੜੇ 56 ਤੇ 57 ਨੰਬਰ ਬੂਥ ਇੱਥੇ ਬਣਿਆ ਸੀ ਉਹ ਟੀਮ ਲੈਣ ਵਾਪਸ ਆਇਆ ਸੀ ਜੀ। ਟੀਮ ਲੈਣ ਵਾਪਸ ਆਇਓ, ਜਿਹੜੇ ਦੂਜੇ ਉਮੀਦਵਾਰ ਸੀ ਹੁਣ ਉਹਨਾਂ ਦਾ ਕੀ ਬਣੇਗਾ, ਜਾਂ ਜਿਹੜੇ ਕਿਹੜੇ ਸੀ ਉਮੀਦਵਾਰ ਜਿਨ੍ਹਾਂ ਦੇ ਕਾਗਜ਼ ਸਹੀ ਸੀ, ਕੀ ਉਹਨਾਂ ਨੂੰ ਜਿੱਤ ਦਾ ਸਰਟੀਫਿਕੇਟ ਜਾਰੀ ਹੋਏਗਾ? ਉਹਦਾ ਫੈਸਲਾ ਜੀ ਆਰਓ ਜੀ ਕਰਨਗੇ। ਅਸੀਂ ਕੋਈ ਕਿਸੇ ਦਾ ਜਿੱਤ ਦਾ ਫੈਸਲਾ ਨਹੀਂ ਕਰ ਰਹੇ, ਕੁਝ ਨਹੀਂ ਕਰ ਰਹੇ। ਸਾਨੂੰ ਸਿਰਫ ਇਹ ਕੰਮ ਦਿੱਤਾ ਗਿਆ ਕਿ ਇੱਥੇ ਜਿਹੜੀ ਟੀਮ ਹੈ ਉਹਨੂੰ ਅਸੀਂ ਵਾਪਸ ਲੈ ਜਾਈਏ, ਕਿਉਂਕਿ ਇਹ ਕੱਲ ਦੀ ਇੱਥੇ ਆਈ ਹੋਈ ਸੀ। ਆਰਡਰ ਆਏ ਨੇ ਕੱਲ ਰਾਤੀ 8:30 ਵਜੇ ਤੇ ਮੈਂ ਆਪ ਇੱਥੇ ਸਵੇਰੇ 7 ਵਜੇ ਦਾ ਆਇਆ ਹੋਇਆ ਤੇ ਅਸੀਂ ਦੇਖ ਰਹੇ ਹਾਂ ਕਿ ਪਿਆਰ ਮੁਹੱਬਤ ਨਾਲ ਕੀ ਕਹਿੰਦੇ ਨੇ, ਸਾਰਾ ਸੁਲਝਾ ਸੁਲਝੂ ਕੇ ਆਰਾਮ ਨਾਲ ਟੀਮ ਜਾਏ।